जीवत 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 रहो। कहते ने ज्योंदे रहो ज्योंदे रहो ज्योंदे रहो। यह शब्द ना ज्यादातर पढ़िया पता कदों जाता है, जदों किसी का जन्मदिन होता है उस वेले यह शब्द बहुत पढ़िया जाता है। तो आम करके किसी का जन्मदिन हो अजकल यह रिवाज जहा चल पाया कि वट्सएप के उत्ते जो मैसेज किया जाता है ना उत्थे भी यह शब्द लिखा होता भी जीवत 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 रहो। पर की यह पॉसिबल है कि कोई मनुख ऐसा है दुनिया के विच कि जड़ा सदा ज्यौदा रहेगा? गल तो सदा की हो रही है ना, तो कह कौन रहा है? महला पंजवा गल कह रहे हैं, वह कह रहे हैं जीवत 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 रहो। हुण इस पंक्ति समझण वास्ते ना गुरबाणी दे विचों सानू मौत नू समझना पवेगा। जदों मौत समझ आएगी ना तो यह पंक्ति आपे समझ आ जाएगी। जदों आपां गुरबाणी नू पढ़दे हाँ गुरबाणी दे विच मैं राती भी बेनती कीती सी तीन प्रकार की मौत का जिक्र है। पहली मौत जिहड़ी है वह है शरीरक मौत, जिहड़ी हर किसी के उत्ते आउणी ही आउणी है, अटल सच्चाई है। किसी के उत्ते यह बचपन दे विच आ जाएगी, किसी के उत्ते जवानी, तो किसी के उत्ते बुढ़ेपे दे विच। कई माता के गर्भ के चढ़ाई कर जाते हैं पर यह अटल है। ताइयों बाणी में पंक्तियां आईया साढ़े सामने, जो आया सो चल सी, पढ़ो जी, जो आया सो चल सी, सब कोई आई वारी है। जिहड़ा भी आया है भाव जिसने भी जन्म लिया है उन्हें चढ़ाई जरूर करना है। यह शरीर एक ना एक दिन डिस्ट्रॉय जरूर होवेगा ही होवेगा। पहली मौत है शरीरक मौत, दूजी मौत है जमीर का मर जाना, जिदे बारे च आपां सोधर की बाणी दे विच नित पढ़ते हैं, आखां जीवां विसरै मर जाऊं। आखां जीवां, जदों तक मैं आखदा हाँ सच्ची सिक्ख्या नूं, जदों तक मैं आखदा हाँ भाव जदों तक सच्ची सिक्ख्या नूं सच्ची विचार नूं मैं अपने जीवन दे विच अपलाई करदा हाँ तां की हुंदा जीवां, तद तक मैं आत्मक तौर दे उत्ते ज्यौंदा रहिंदा हाँ। पर अगली गल आखी विसरै, जदों सच्ची विचार सच्ची सिक्ख्या मैनूं भुल जांदी है मैनूं विसर जांदी है की हो जांदा है? विसरै मर जाऊं, फिर मैं मर जांदा हाँ। शरीर है पर बंदा अंदरों डेड हो गया, जिन्हों कह लिए तुरती फिरती लाश है, अंदरों मरिया होया। जिमें औरंगजेब का शरीर तो बहुत समा रहा होगा पर मरते कदों का गया सीगा, वो जमीर करके कदों का मर गया सीगा। वजीर खान का शरीर जड़ा है उन्हें तो बहुत उम्र भोगी है पर जमीर करके तो वह कदों का मरिया होया सीगा। शरीर बहुत बाद में मरिया है पर जमीर करके बहुत पहले का ही मर गया सी, क्योंकि विसरै मर जाओ। जदों सच विसर जाता है सच्ची विचारधारा भुल जाती है मनुख मर जाता है अंदरों की। महला पंजवां ने तो बड़ी कमाल की गल कह दी ना, उन्होंने आखिया कहिंदे अत सुंदर कुलीन चतुर मुख ज्ञानी धनवंत। कहिंदे बाहरों भावें जिन्ना मर्जी सोहना क्यों ना हो अत सुंदर कुलीन, भावें अपने आप नूं उच्ची कुल वाला भी क्यों ना खवाउंदा होवे अत सुंदर कुलीन चतुर, बड़ियां चलाकियां करनियां भी जानदा होवे, मुख ज्ञानी मुख तो ज्ञान दियां गल्लां भी बहुतियां कर लैंदा होवे, धनवंत ते तनाड़ भी बहुत होवे। पर अगली गल की आखी सी, मृतक कहीं नानका जिहे प्रीत नहीं भगवंत। कहिंदे पर उसनू भी मृतक किया जाएगा जे ओदी प्रीत भगवंत दे नाल नहीं है, जे उन्हें सच्ची विचार दे नाल अपनी सांझ नहीं पाई ते मृतक है। भावें बड़ा सोहना क्यों ना होवे, बड़ा चतुर क्यों ना होवे, बड़ा ज्ञानी क्यों ना होवे, बड़ा अमीर क्यों ना होवे,
ਭਾਵੇਂ ਉਹਦੇ ਕੋਲ ਸਭ ਕੁਝ ਹੈ। ਦੂਜੀ ਮੌਤ ਹੈ ਜ਼ਮੀਰ ਦੀ ਮੌਤ, ਤੇ ਤੀਜੀ ਮੌਤ ਹੈ ਨਾ ਜਿਹੜੀ ਉਹ ਬੜੀ ਪਿਆਰੀ ਹੈ। ਇਹ ਤੀਜੀ ਮੌਤੇ ਤੇ ਹਰ ਕਿਸੇ ਨੂੰ ਮਰ ਹੀ ਜਾਣਾ ਚਾਹੀਦਾ ਹੈ। ਉਹ ਤੀਜੀ ਮੌਤ ਹੈ ਸ਼ਬਦ ਵਾਲੀ ਮੌਤ। ਆਪਾਂ ਰਾਤੀਂ ਵੀ ਇਹ ਵਾਕ ਪੜ੍ਹਿਆ ਸੀਗਾ, ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਕਹਿੰਦੇ ਜਿਨ੍ਹਾਂ ਮਨੁੱਖਾਂ ਨੂੰ ਸ਼ਬਦ ਵਾਲੀ ਮੌਤੇ ਮਰਨਾ ਆ ਗਿਆ, ਜਿਨ੍ਹਾਂ ਦਾ ਸ਼ਬਦ ਮਰੋ ਹੋ ਗਿਆ, ਭਾਵ ਜਿਨ੍ਹਾਂ ਨੇ ਨਾ ਸ਼ਬਦ ਗੁਰੂ ਦੇ ਅੱਗੇ ਆਪਾਂ ਸਮਰਪਿਤ ਕਰ ਦਿੱਤਾ, ਉਹ ਕਹਿੰਦੇ ਮੇਰੀ ਮਤ ਨਹੀਂ ਸ਼ਬਦ ਗੁਰੂ, ਮੈਂ ਤੁਹਾਡੀ ਮਤ ਲੈ ਕੇ ਤੁਰਾਂਗਾ। ਹੇ ਮੇਰੇ ਗਿਆਨ ਗੁਰੂ, ਮੈਂ ਤੁਹਾਡੀ ਮਤ ਲੈ ਕੇ ਤੁਰਾਂਗਾ। ਮੈਂ ਆਪਣੀ ਮਤ ਛੱਡੀ ਤੇ ਮੈਂ ਤੁਹਾਡੀ ਮਤ ਲੈਣ ਵਾਸਤੇ ਤਿਆਰ ਹਾਂ। ਇਹਨੂੰ ਕਿਹਾ ਜਾਂਦਾ ਸ਼ਬਦ ਵਾਲੀ ਮੌਤੇ ਮਰ ਜਾਣਾ, ਇਹਨੂੰ ਕਿਹਾ ਜਾਂਦਾ ਸ਼ਬਦ ਮਰੋ। ਜਿਹੜੇ ਸ਼ਬਦ ਵਾਲੀ ਮੌਤੇ ਮਰ ਜਾਂਦੇ ਨੇ ਨਾ, ਅਗਲੀ ਗੱਲ ਆਖੀ ਫਿਰ ਜੀਵੋ ਸਦ ਹੀ, ਉਹ ਫਿਰ ਸਦਾ ਹੀ ਜਿਉਂਦੇ ਨੇ। ਸਦਾ ਕਿਵੇਂ ਜਿਉਂਦੇ ਨੇ? ਸਰੀਰ ਕਰਕੇ ਨਹੀਂ, ਸਰੀਰ ਤਾਂ ਨਾਸ਼ ਹੋਵੇਗਾ ਹੀ ਹੋਵੇਗਾ, ਸਦਾ ਜਿਉਂਦੇ ਨੇ ਜ਼ਮੀਰ ਕਰਕੇ। ਭਾਵ ਜਦੋਂ ਤੱਕ ਉਹ ਸਰੀਰ ਕਰਕੇ ਧਰਤੀ ਦੇ ਉੱਤੇ ਰਹਿਣਗੇ, ਉਹ ਜ਼ਮੀਰ ਕਰਕੇ ਵੀ ਜਿਉਂਦੇ ਰਹਿਣਗੇ, ਉਹਨਾਂ ਦੀ ਜ਼ਮੀਰ ਦੀ ਮੌਤ ਨਹੀਂ ਹੋਵੇਗੀ। ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ ਨਾ ਵੀ ਔਰੰਗਜ਼ੇਬ ਸਰੀਰ ਕਰਕੇ ਤੇ ਬਹੁਤ ਸਮਾਂ ਰਿਹਾ, ਪਰ ਜ਼ਮੀਰ ਕਰਕੇ ਤੇ ਕਦੋਂ ਦਾ ਮਰ ਗਿਆ ਸੀਗਾ। ਵਜ਼ੀਰ ਖਾਨ ਸਰੀਰ ਕਰਕੇ ਤੇ ਬਹੁਤ ਸਮਾਂ ਰਿਹਾ, ਪਰ ਜ਼ਮੀਰ ਕਰਕੇ ਤੇ ਕਦੋਂ ਦਾ ਮਰ ਗਿਆ ਸੀਗਾ। ਇੱਥੇ ਕਹਿਣ ਦਾ ਭਾਵ ਇਹ ਹੈ ਕਿ ਜਦੋਂ ਤੱਕ ਬੰਦੇ ਦਾ ਸਰੀਰ ਹੈ ਤਦ ਤੱਕ ਜ਼ਮੀਰ ਵੀ ਜਿੰਦਾ ਰਹਿੰਦਾ ਹੈ। ਜੇ ਸਾਹਿਬਜ਼ਾਦਿਆਂ ਦੀ ਉਮਰ 7 ਤੇ 9 ਸਾਲ ਦੀ ਹੈ, ਜ਼ਮੀਰ ਜਿੰਦਾ ਤਦ ਤੱਕ ਰਿਹਾ ਹੈ, ਜ਼ਮੀਰ ਨਹੀਂ ਮਰਨ ਦਿੱਤਾ। ਭਾਵੇਂ 14 ਤੇ 18 ਸਾਲ ਦੀ ਉਮਰ ਹੈ ਵੱਡੇ ਸਾਹਿਬਜ਼ਾਦਿਆਂ ਦੀ, ਜਿੰਨਾ ਚਿਰ ਸਰੀਰ ਜਿੰਦਾ ਰਿਹਾ ਹੈ ਉਹਨਾਂ ਚਿਰ ਜ਼ਮੀਰ ਵੀ ਜਿੰਦਾ ਰਿਹਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਸਰੀਰ ਕਰਕੇ ਜਿੰਨੀ ਉਮਰ ਭੋਗੀ ਹੈ, ਜ਼ਮੀਰ ਕਰਕੇ ਵੀ ਉਹ ਜਿਉਂਦੇ ਰਹੇ ਨੇ, ਜ਼ਮੀਰ ਕਰਕੇ ਉਹ ਮਰੇ ਨਹੀਂ। ਕਿਉਂਕਿ ਸ਼ਬਦ ਵਾਲੀ ਮੌਤੇ ਉਹਨਾਂ ਨੂੰ ਮਰਨਾ ਆਉਂਦਾ ਸੀਗਾ, ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ, ਫਿਰ ਉਹਨਾਂ ਦਾ ਮਰਨਾ ਨਹੀਂ ਹੁੰਦਾ, ਭਾਵ ਉਹਨਾਂ ਦੀ ਆਤਮਕ ਮੌਤ ਨਹੀਂ ਹੁੰਦੀ, ਉਹ ਆਤਮਕ ਤੌਰ ਦੇ ਉੱਤੇ ਜਿਉਂਦੇ ਰਹਿੰਦੇ ਨੇ। ਕਿਉਂਕਿ ਸੱਚ ਪੱਲੇ ਹੈ, ਚੰਗੇ ਗੁਣ ਪੱਲੇ ਨੇ, ਨੇਕ ਵਿਚਾਰਾਂ ਪੱਲੇ ਨੇ। ਤੇ ਜਿਹੜੀ ਗੱਲ ਇੱਥੇ ਹੁਣ ਕਹਿ ਰਹੇ ਨੇ ਨਾ ਮਹਿਲਾ ਪੰਜਵਾਂ, ਉਹ ਕੀ ਕਹਿੰਦੇ ਨੇ? ਜੀਵਤ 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 ਰਹੋ। ਇਹ ਕਿਹੜੇ ਜਿਉਣ ਦੀ ਗੱਲ ਹੋ ਰਹੀ ਹੈ? ਇਹ ਗੱਲ ਹੋ ਰਹੀ ਹੈ ਜਿਉਣ ਦੀ, ਸਰੀਰ ਕਰਕੇ ਜਿਉਣ ਦੀ ਗੱਲ ਨਹੀਂ ਹੋ ਰਹੀ। ਸਰੀਰ ਕਰਕੇ ਤੇ ਹਰ ਕਿਸੇ ਨੇ ਮਰਨਾ ਹੀ ਮਰਨਾ, ਇੱਥੇ ਜਿਉਣ ਦੀ ਗੱਲ ਹੋ ਰਹੀ। ਕਹਿੰਦੇ ਤੂੰ ਆਤਮਕ ਤੌਰ ਦੇ ਉੱਤੇ ਭਲਿਆ ਹਮੇਸ਼ਾ ਜਿਉਂਦਾ ਰਹਿ, ਮੈਂ ਇਹ ਚਾਹੁੰਦਾ ਹਾਂ। ਕੌਣ ਕਹਿ ਰਿਹਾ? ਮਹਿਲਾ ਪੰਜਵਾਂ। ਤੇਰੀ ਕਿਤੇ ਆਤਮਕ ਮੌਤ ਨਾ ਹੋ ਜਾਵੇ, ਤੂੰ ਜਿਉਂਦਾ ਰਹਿ ਹਮੇਸ਼ਾ, ਤੂੰ ਜਿਉਂਦਾ ਰਹਿ, ਮੈਂ ਇਹ ਚਾਹੁੰਦਾ ਹਾਂ। ਤੇ ਜਿਉਂਦਾ ਕਿਵੇਂ ਰਿਹਾ ਜਾ ਸਕਦਾ ਜੇ ਬੰਦੇ ਨੂੰ ਮਰਨਾ ਆ ਜਾਵੇ? ਜੇ ਜਿਉਂਦੇ ਰਹਿਣਾ ਨਾ ਆਤਮਕ ਤੌਰ ਦੇ ਉੱਤੇ ਹਮੇਸ਼ਾ, ਤੇ ਉਹਦੇ ਵਾਸਤੇ ਮਰਨਾ ਬੜਾ ਜ਼ਰੂਰੀ ਹੈ। ਕਿਹੜੀ ਮੌਤੇ ਮਰਨਾ ਬੜਾ ਜ਼ਰੂਰੀ ਹੈ? ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਜੇ ਸ਼ਬਦ ਵਾਲੀ ਮੌਤੇ ਬੰਦੇ ਨੂੰ ਮਰਨਾ ਆ ਜਾਵੇ, ਫਿਰ ਉਹ ਸਦਾ ਜਿਉਂਦਾ ਰਹਿੰਦਾ ਹੈ, ਉਹ ਮਰੇਗਾ ਨਹੀਂ। ਤਾਂਹੀਓ ਕਿਹਾ ਸੀ ਨਾ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ। ਅਸੀਂ ਤੇ ਇਹਨੂੰ ਸਰੀਰ ਦੇ ਉੱਤੇ ਲਾ ਕੇ ਵੇਖਦੇ ਹਾਂ ਨਾ ਕਿ ਪਹਿਲਾਂ ਮਰਨ ਕਬੂਲ ਤੇ ਜੀਵਨ ਕੀ ਛੱਡ ਆਸ। ਇਹਨੂੰ ਮਨ ਦੇ ਉੱਤੇ ਲਾ ਕੇ ਵੀ ਵੇਖੋ ਵੀ ਪਹਿਲਾਂ ਮਰਨਾ ਕਬੂਲ ਕਰ ਲੈ, ਕਿਹੜੇ ਪਾਸਿਓਂ? ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਭੈੜੇ ਪ੍ਰਭਾਵ ਵਾਲੇ ਪਾਸੇ ਤੋਂ ਮਰਨਾ ਕਬੂਲ ਕਰ। ਮੈਂ ਨਹੀਂ ਇਹਨਾਂ ਵਿਕਾਰਾਂ ਦੇ ਵਿੱਚ ਫਸਦਾ, ਇਸ ਪਾਸੇ ਤੋਂ ਮਰਨਾ ਕਬੂਲ ਕਰ, ਪਹਿਲਾਂ ਮਰਨ ਕਬੂਲ। ਤੇ ਅਗਲੀ ਗੱਲ ਆਖੀ ਸੀ ਜੀਵਨ ਕੀ ਛੱਡ ਆਸ, ਜਿਹੜਾ ਤੂੰ ਇਹ ਜੀਵਨ ਜਿਉਂਦਾ ਪਿਆ ਨਾ ਵਿਕਾਰਾਂ ਵਾਲਾ, ਹਜੇ ਤੱਕ ਇਹਦੀ ਆਸ ਛੱਡ ਦੇ, ਇਹਦੀ ਆਸ ਛੱਡ ਦੇ, ਸ਼ਬਦ ਨਾਲ ਸਾਂਝ ਪਾ। ਜੇ ਜੀਵਨ ਚਾਹੀਦਾ ਹੈ ਤੇ ਸ਼ਬਦ ਮਰੋ ਫਿਰ ਜੀਵੋ ਸਦ ਹੀ, ਇਸ ਪਾਸੇ ਨੂੰ ਤੁਰਨਾ ਕਰ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਕਹਿੰਦੇ ਤੂੰ ਨਾ ਬਸ ਰੇਣੁਕਾ ਹੋ ਜਾ। ਰੇਣੁਕਾ ਕਿਹਨੂੰ ਆਪਾਂ ਕਹਿੰਦੇ ਹਾਂ? ਧੂੜੀ। ਕਹਿੰਦੇ ਤੂੰ ਧੂੜੀ ਹੋ ਜਾ। ਕਿਹਦੀ ਧੂੜੀ ਹੋਣਾ? ਅਸੀਂ ਲੋਕਾਂ ਦੀ,
ਨਹੀਂ, ਚੰਗੇ ਗੁਣਾਂ ਦੀ ਧੂੜੀ ਬਣ ਜਾ ਬਸ। ਕਹਿਣ ਦਾ ਭਾਵ ਪਤਾ ਕੀ ਹੈ, ਆਪਾਂ ਸਮਰਪਿਤ ਕਰਨ ਦੀ ਗੱਲ ਹੈ ਵੀ ਤੂੰ ਚੰਗੇ ਗੁਣਾਂ ਨੂੰ ਚੰਗੀਆਂ ਵਿਚਾਰਾਂ ਨੂੰ ਆਪਾਂ ਸਮਰਪਿਤ ਕਰਦੇ ਤੇਰਾ ਇਹ ਜੀਵਨ ਜਿਹੜਾ ਹੈ ਨਾ ਉਹ ਬਹੁਤ ਜ਼ਿਆਦਾ ਖੂਬਸੂਰਤ ਬਣ ਜਾਵੇਗਾ। ਜੀਵਤ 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 ਰਹੋ ਤੇ ਹਮੇਸ਼ਾ ਜਿਉਂਦੇ ਕਿਵੇਂ ਰਿਹਾ ਜਾ ਸਕਦਾ ਹੈ? ਕਹਿੰਦੇ ਨੇ ਰਾਮ ਰਸਾਇਣ ਨਿਤ ਉੱਠ ਪੀਵੋ, ਆਹ ਟੈਕਨੀਕ ਹੈ। ਕਹਿੰਦੇ ਜੇ ਸਦਾ ਜਿਉਂਦੇ ਰਹਿਣਾ ਹੈ ਨਾ ਤੇ ਉਹਦੇ ਵਾਸਤੇ ਰਾਮ ਰਸਾਇਣ ਚਾਹੀਦਾ ਹੈ। ਰਾਮ ਰਸਾਇਣ ਕੀ ਹੈ? ਗੁਰਬਾਣੀ ਨੂੰ ਰਾਮ ਰਸਾਇਣ ਕਹਿ ਲਓ, ਚੰਗੇ ਗੁਣਾਂ ਨੂੰ ਰਾਮ ਰਸਾਇਣ ਕਹਿ ਲਓ, ਚੰਗੀ ਮਤ ਨੂੰ, ਚੰਗੀ ਵਿਚਾਰਧਾਰਾ ਨੂੰ, ਨੇਕ ਵਿਚਾਰਾਂ ਨੂੰ ਤੁਸੀਂ ਰਾਮ ਰਸਾਇਣ ਕਹਿ ਲਓ। ਸਭ ਕੁਝ ਇਹ ਰਾਮ ਰਸਾਇਣ ਹੀ ਹੈ। ਕੀ ਕਰਨਾ ਪਏਗਾ? ਰਾਮ ਰਸਾਇਣ ਨਿਤ, ਨਿਤ ਦਾ ਅਰਥ ਹੈ ਡੇਲੀ, ਰੋਜ਼। ਨਿਤ ਉੱਠ ਪੀਵੋ, ਇਹਨੂੰ ਮੂੰਹ ਦੇ ਰਾਹੀਂ ਨਹੀਂ ਪੀਤਾ ਜਾਂਦਾ, ਸੁਰਤ ਦੇ ਰਾਹੀਂ ਪੀਤਾ ਜਾਂਦਾ। ਕਹਿੰਦੇ ਰਾਮ ਰਸਾਇਣ ਨੂੰ ਨਾ ਪੀਣਾ ਸ਼ੁਰੂ ਕਰ ਦੇ, ਨਿਤ ਡੇਲੀ ਰੋਜ਼ ਇਹ ਕੰਮ ਕਰ। ਆਪਾਂ ਨਿਤ ਨੇਮ ਦੀ ਗੱਲ ਕਰਦੇ ਹਾਂ ਨਾ, ਹੁਣ ਨਿਤ ਨੇਮ ਦਾ ਅਰਥ ਸਾਡੇ ਲੋਕਾਂ ਨੇ ਕੀ ਬਣਾਇਆ ਹੋਇਆ ਵੀ ਕੁਝ ਕੁ ਬਾਣੀਆਂ ਨੂੰ ਪੜ੍ਹਨਾ, ਆਪਾਂ ਕਹਿੰਦੇ ਹਾਂ ਜੀ ਨਿਤ ਨੇਮ ਕਰ ਲਿਆ ਮੈਂ। ਨਿਤ ਨੇਮ, ਨਿਤ ਦਾ ਅਰਥ ਹੁੰਦਾ ਹੈ ਡੇਲੀ ਤੇ ਨੇਮ ਦਾ ਅਰਥ ਹੁੰਦਾ ਰੂਟੀਨ। ਜਿਹੜੀ ਡੇਲੀ ਰੂਟੀਨ ਹੈ ਨਾ ਉਹ ਤੇ ਅਸੀਂ ਕੋਈ ਵੀ ਬਣਾ ਸਕਦੇ ਹਾਂ, ਨਿਤ ਨੇਮ ਤੇ ਸਾਡਾ ਕੋਈ ਵੀ ਹੋ ਸਕਦਾ ਹੈ। ਤੇ ਗੁਰਬਾਣੀ ਸਾਨੂੰ ਇਹ ਗੱਲ ਸਮਝਾ ਰਹੀ ਵੀ ਤੇਰਾ ਨਿਤ ਨੇਮ ਕੇਵਲ ਇਹ ਨਹੀਂ ਹੈ ਵੀ ਗੁਟਕਾ ਵੇਖਿਆ ਤੇ ਗੁਟਕੇ ਨੂੰ ਵੇਖ ਕੇ ਉੱਥੋਂ ਦੀ ਬਸ ਸ਼ਬਦ ਪੜ੍ਹ ਲਏ ਜਾਂ ਬਾਣੀ ਪੜ੍ਹ ਲਈ ਤੂੰ ਕਹਿਤਾ ਨਿਤ ਨੇਮ ਹੋ ਗਿਆ। ਰਾਤੀ ਵੀ ਆਪਾਂ ਗੱਲ ਕੀਤੀ ਸੀ ਨਾ ਵੀ ਪੜ੍ਹਿਆ ਜਾ ਰਿਹਾ ਪਰ ਧਿਆਨ ਉੱਥੇ ਨਹੀਂ ਹੈ, ਮਨ ਉੱਥੇ ਨਹੀਂ ਹੈ, ਮਨ ਕਿਤੇ ਹੋਰ ਹੈ, ਪੜ੍ਹਿਆ ਜਾ ਰਿਹਾ। ਕਹਿੰਦੇ ਜੇ ਵਾਕਈ ਤੂੰ ਨਿਤਨੇਮ ਕੋਈ ਕਰਨਾ ਹੈ ਨਾ ਤੇ ਇਹ ਨਿਤਨੇਮ ਕਰਿਆ ਕਰਕੇ ਰੋਜ਼ਾਨਾ ਚੰਗੇ ਗੁਣਾਂ ਨਾਲ ਸਾਂਝ ਪਾ ਕੇ ਰੱਖਿਆ ਕਰ, ਆਹ ਕੰਮ ਕਰ। ਰਾਮ ਰਸਾਇਣ ਨਿਤ ਉੱਠ ਪੀਵੋ, ਹਰ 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 ਰਸਨਾ ਕਹੋ। ਆਪਣੀ ਰਸਨਾ ਤੋਂ, ਆਪਣੀ ਜ਼ੁਬਾਨ ਤੋਂ ਹਮੇਸ਼ਾ ਹੀ ਹਰੀ ਦੀਆਂ ਵਿਚਾਰਾਂ ਕਰਿਆ ਕਰ। ਅਬ ਚੰਗੀਆਂ ਵਿਚਾਰਾਂ ਤੇਰੀਆਂ, ਚੰਗੀਆਂ ਵਿਚਾਰਾਂ ਤੇਰੀ ਜ਼ੁਬਾਨ ਦੇ ਉੱਤੇ ਹੋਣ, ਮਾੜੇ ਪਾਸੇ ਨਾ ਉੱਦਮ ਕਰੀ। ਜਿਨ੍ਹਾਂ ਨੂੰ ਇਹ ਵੀਡੀਓ ਚੰਗੀ ਲੱਗੀ ਹੈ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਇਹ ਮੈਸੇਜ ਜਿਹੜਾ ਹੈ ਉਹ ਦੂਰ ਦੂਰ ਤੱਕ ਜਾ ਸਕੇ। ਜਿਨ੍ਹਾਂ ਵੀਰਾਂ ਭੈਣਾਂ ਨੇ ਹਜੇ ਤੱਕ ਮੇਰਾ ਯੂਟਿਊਬ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਜ਼ਰੂਰ ਦਬਾ ਦਿਓ ਅਤੇ ਆਲ 'ਤੇ ਜ਼ਰੂਰ ਕਲਿੱਕ ਕਰਿਓ ਤਾਂ ਕਿ ਜਦੋਂ ਵੀ ਕੋਈ ਨਵੀਂ ਵੀਡੀਓ ਅਪਲੋਡ ਕੀਤੀ ਜਾਵੇ ਉਸਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਅਤੇ ਜਿਨ੍ਹਾਂ ਨੇ ਹਜੇ ਤੱਕ ਮੈਨੂੰ ਫੇਸਬੁੱਕ 'ਤੇ ਫੋਲੋ ਨਹੀਂ ਕੀਤਾ, ਬਲਜੀਤ ਸਿੰਘ ਦਿੱਲੀ ਦੇ ਨਾਂ 'ਤੇ ਮੇਰਾ ਫੇਸਬੁੱਕ ਪੇਜ ਹੈ, ਉੱਥੇ ਜਾ ਕੇ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ, ਮੇਰੇ ਪੇਜ ਨੂੰ ਲਾਈਕ ਕਰ ਦਿਓ, ਨਿਊ ਅਪਡੇਟਸ ਤੁਹਾਡੇ ਤੱਕ ਪਹੁੰਚ ਜਾਣਗੀਆਂ। ਧੰਨਵਾਦ।